रोजाना लोक नाथ टीवी का स्पैशल प्रोग्राम खबर सवेर देख रहे हो तुसीं ते मैं हाँ सुखविंदर सिंह सिद्धू। प्रोग्राम दे विच लैके हाजर हाँ पंजाब की सियासत दे नाल जुड़ियां कुछ वड्डियां ते अहम खबर। गलबात करांगे कि बेशक कांग्रेस हाईकमान के वलों पंजाब कांग्रेस के काटो कलेश मिटाने लई 3 मैंबरी कमेटी का गठन किया गया सी। उहदे वलों रिपोर्ट भी सोनिया गांधी नूं सौंपी गई थी ते फिर एक एक करके राहुल गांधी वलों पंजाब के लीडर ने वक्रे तौर पर भी मीटिंगां कीतियां सी। पर हाले भी जिहड़ा पंजाब की कांग्रेस का आपसी काटू कलेश आ उह कटण दा नाम नहीं लै रहा। हुण ताज़ा बयान आया सुखजिंदर सिंह रंधावा का, चर्चावां ने कि जिवें पंजाब कांग्रेस का पुनर्गठन होना है, नवजोत सिंह सिद्धू प्रधान बनणगे, नाल उहनां दे कोई डिप्टी सीएम जिहड़ा लगाया जाएगा ते कैबिनेट दे विच वी कहिंदे विस्तार होना है। उवें चर्चावां ने कि जिन्हां ने कैप्टन अमरिंदर सिंह दे खिलाफ विरोधी सुर चुके सी, चाहे वह त्रिपेंद्र सिंह बाजवा होण, सुखजिंदर सिंह रंधावा होण, चरजीत सिंह चन्नी होण, जां सुखविंदर सुख सरकारिया जां फिर होर बहुत सारे मंत्री होण, कहिंदे इन्हां दे विचों कुछ मंत्रियों का पत्ता कट सकता है, कुछ मंत्रियों की जिहड़ी है छुट्टी हो सकती है। तो इस संबंधी जदों रंधावा नूं पुछा गया तो उन्होंने सीधे तौर पर कैप्टन अमरिंदर सिंह नूं नसीहत दे दित्ती है कि कहिंदे ने सुखजिंदर रंधावा। इहदे भी गलबात करांगे ते हुण नाल ही नाल गलबात इस ते भी करांगे कि जिहड़ी वजारत दे विच विस्तार होणा है वह कहिंदे कि अगले हफ्ते होएगा। लेट क्यों किया गया कि नवजोत सिंह सिद्धू जां अगले प्रधान की वेट की जा रही है, किस तरीके दे नाल हुण विस्तार होएगा, किस दी सलाह दे नाल विस्तार होएगा, कि सिर्फ और सिर्फ कैप्टन अमरिंदर सिंह दी चलेगी जां फिर जिहड़ा कांग्रेस दा अगला प्रधान होएगा उहदी भी चलेगी, इस ते भी गलबात करांगे। ते गलबात लई मेरे नाल मौजूद रहणगे डॉक्टर भीमेंद्र सिंह जी। सब तो पहला करदे स्वागत ते बाद च करदे आ विचार चर्चा। डॉक्टर साहब स्वागत है प्रोग्राम दे विच। बहुत बहुत शुक्रिया, मेहरबानी, धन्नवाद सुखविंदर जी। डॉक्टर साहब किवें देख रहे हो, कहिंदे कि इक डरावा हैगा इह कि पंजाब दी कैबिनेट दे विच विस्तार करना है, उन्हां लोकां नूं डराउणा है जिहड़े लोग कैप्टन अमरिंदर सिंह दे खिलाफ जिहड़े बगावती सुर अलाप रहे ने, किवें देख रहे हो? रंधावा ने सीधे तौर पर कैप्टन अमरिंदर सिंह नूं नसीहत दित्ती, उह कहिंदे जो मर्जी कर लैण साडा स्टैंड यही रहेगा। सुखविंदर जी, कैप्टन अमरिंदर सिंह नूं इह बहुत वड्डा भुलेख है कि शायद मैं 17 वाले जां 19 वाले दौर चों गुजर रहा। इहदा मतलब है कि जदों 17 दे विच उहनां दी रहनुमाई दे विच 77 सीटां पहली बारी कांग्रेस दी, आपां पंजाब दी जदों इतिहास की गल करदे आ तां उहदे विच पहली बारी कैप्टन अमरिंदर सिंह दे हक च 77 सीटां कांग्रेस नूं मिलियां सीगियां, और उस तों बाद जिहड़ियां ज़िमनी चोणां होईयां उहदे विच वी उहनां नूं वड्डी जित मिली। उस तों बाद जिहड़े असीं देखदे आ कि 19 दे विच जदों लोक सभा दीआं चोणां हुंदीआं ने तां बहुत वड्डी गल सी कि 13 दे विचों 8 सीटां कांग्रेस नूं मिलियां। सो कहण दा मतलब इह है, इत्थे दसण दा मतलब कि कैप्टन साहब नूं लगदा है कि मेरी उह जिहड़ी पिछली पारी है, पिछलियां जिहड़ियां लगभग 2-2.5 साल पहलां दीआं जिहड़ी कारगुजारी है शायद उह चली जा रही है। पर उस तों बाद मैं आपां पहलां वी दर्शकां नूं समझा चुके हां कि पिछले 2 सालां दे विच बहुत वड्डियां तब्दीलियां आईयां ने। पहली तब्दीली जिहदे नाल जिहदे करके अज पंजाब नूं समझण दी लोड़ है, उह वड्डी तब्दीली इह आई है कि पिछले 1 साल तों या 1.5 साल तों पंजाब दे विच जिहड़ा किसानी संघर्ष चल रहा है उहदे नाल बहुत वड्डी चेतना पंजाब दे लोकां च आ चुकी है। इस गल नूं समझण दी लोड़ है, जिहदे बारे नवजोत सिंह सिद्धू भी कई बार इशारा कर चुके ने कि यह दौर जिहड़ा हैगा यह 19 या 17 का दौर नहीं है, यह 21 का दौर है। यह अज 2021 चल रहा है और ये पंजाब किसानी संघर्ष में लीड कर रहा है, इसको समझने की लोड़ है कैप्टन साहब नूं। दूजी वड्डी गल यह वापरी है कि जिहड़ा करोना का दौर चलिया पिछले दिनों दे विच, करोना दे विच जिहड़ी आ जिस किस्म दीआं दुख तकलीफा पंजाब नूं सहणियां पईआं ने, आम लोगों नूं सहणियां पईआं ने, उहदे विच सरकार दे प्रति एक बहुत वड्डा गुस्सा जिहड़ा हैगा तुहानूं दिखाई देगा। तीसरी गल जिहड़ी वड्डी गल इह जिहड़ी वापरी है कि 4.5 सालां दे विच कैप्टन साहब 4 वारी भी पंजाब दे विच नहीं बड़े, और जिहदा नतीजा इह होया कि वड्डे वड्डे वादे, चाहे वह घर घर नौकरी का वादा, चाहे बरगाड़ी कांड जिहड़ा हैगा उहदा दुध पाणी करन दा वादा सीगा, और उस तों इलावा जिहड़ा वड्डा गलती जिहड़ी कीती कैप्टन साहब ने उह सीगा कि श्री गुटका साहब हत्थ च फड़ के उन्होंने सौहां खाधियां कि मैं 4 हफ्तियां दे विच जिहड़ा हैगा नशा खत्म कर देंगा, लक तोड़ देंगा नशे का।
ਸੋ ਇਦਾਂ ਦੀਆਂ ਗਲਤੀਆਂ ਵੱਡੀਆਂ ਉਹਨਾਂ ਨੇ ਕੀਤੀਆਂ ਹੋਈਆਂ ਨੇ ਔਰ ਹੁਣ ਲੋਕ ਅੱਜ ਹਿਸਾਬ ਮੰਗਦੇ ਨੇ। ਇਹੀ ਗੱਲ ਰੰਧਾਵਾ ਸਾਹਿਬ ਜਿਵੇਂ ਤੁਸੀਂ ਕਹਿ ਰਹੇ ਹੋ, ਰੰਧਾਵਾ ਸਾਹਿਬ ਵੀ ਇਹੀ ਗੱਲ ਕਹਿ ਰਹੇ ਨੇ ਕਿ ਭਾਈ ਸਾਡੇ ਲੋਕਾਂ ਦੇ ਜਿਹੜੇ ਵਾਅਦੇ ਨੇ ਉਹਨਾਂ ਦਾ ਜਵਾਬ ਦਿਓ, ਕਿੱਥੇ ਵਾਅਦੇ ਨੇ। ਅੱਜ ਵੀ ਉਹਨਾਂ ਨੇ ਕਿਹਾ ਕਿ ਮੈਂ ਅੱਜ ਵੀ ਆਪਣੇ ਉਹਨਾਂ ਗੱਲਾਂ 'ਤੇ ਖੜਾ ਕਿ 4.5 ਸਾਲ ਦੇ ਵਿੱਚ ਕੈਪਟਨ ਸਾਹਿਬ ਨੇ ਕੀਤਾ ਕੀ ਹੈ। ਜਾਂ ਤਾਂ ਉਹ ਗਣਾਦਨ ਸਿਰਫ ਮੰਤਰੀ ਬਦਲ ਦੇਣ ਨਾਲ ਜਾਂ ਜਿਹੜਾ ਸੰਗਠਨ ਦਾ ਜਿਹੜਾ ਢਾਂਚਾ ਹੈ ਉਸ ਨੂੰ ਬਦਲ ਦੇ ਦੇਣ ਦੇ ਨਾਲ ਜਿਹੜਾ ਮਸਲੇ ਹੱਲ ਨਹੀਂ ਹੋਣ ਲੱਗੇ। ਇਹ ਗੱਲ ਕਲੀਅਰ ਕਰਨੀ ਚਾਹੀਦੀ ਹੈ। ਪੰਜਾਬ ਦੇ ਲੋਕ ਇਸ ਵੇਲੇ ਜਾਣਦੇ ਨੇ ਕਿ ਜੇਕਰ ਉਹਨਾਂ ਨੂੰ ਲੱਗਦਾ ਹੈ ਨਾ ਕਿ ਸ਼ਾਇਦ ਅਸੀਂ ਢਾਂਚਿਆਂ ਨੂੰ ਚੇਂਜ ਕਰਕੇ ਜਾਂ ਮੰਤਰੀਆਂ ਦੇ ਚਿਹਰੇ ਬਦਲ ਕੇ ਆਪਣੀ ਜਿਹੜੀ ਛਵੀ ਨੂੰ ਠੀਕ ਕਰਨ ਦੀ ਕੋਸ਼ਿਸ਼ ਕਰ ਲਾਂਗੇ, ਇਹ ਹੁਣ ਨਹੀਂ ਹੋਏਗਾ। ਇਸ ਵੇਲੇ ਪੰਜਾਬ ਦੇ ਲੋਕ, ਪੰਜਾਬ ਦਾ ਬੱਚਾ ਬੱਚਾ ਸਮਝ ਚੁੱਕਿਆ ਕਿ ਇਹ ਸਭ ਡਰਾਮੇਬਾਜ਼ੀ ਹੈ। ਤੁਸੀਂ ਇਹ ਆਪਣੀ ਜਿਹੜੀ ਗੱਲ ਕਰ ਰਹੇ ਨੇ ਕੈਪਟਨ ਸਾਹਿਬ ਕਿ ਮੈਂ ਜਿਹੜੇ ਰੁੱਸੇ ਹੋਏ ਚਿਹਰੇ ਨੇ ਉਹਨਾਂ ਨੂੰ ਖੁੱਡੇ ਲੈਣ ਲਾਊਂਗਾ ਔਰ ਨਵੇਂ ਚਿਹਰਿਆਂ ਨੂੰ ਅੱਗੇ ਲਿਆਊਂਗਾ, ਇਹਦੇ ਨਾਲ ਉਹਨਾਂ ਦੀ ਛਵੀ ਨਹੀਂ ਸੁਧਰਨੀ, ਸਗੋਂ ਹੋਰ ਖਰਾਬ ਹੋਏਗੀ। ਤੁਸੀਂ ਦੇਖੋਗੇ ਕਿ ਜਿਹੜੇ ਕੀ ਲੱਗਦਾ ਕਿ ਜਿਹੜੇ ਤਾਂ ਬਗਾਵਤੀ ਸੁਰ ਚੁੱਕ ਰਹੇ ਸੀ ਜਿਵੇਂ ਨਵਜੋਤ ਸਿੰਘ ਸਿੱਧੂ ਹੋਣ, ਤਾਂ ਚਲੋ ਪਹਿਲਾਂ ਕੈਬਨਿਟ ਦੇ ਵਿੱਚੋਂ ਬਾਹਰ ਨੇ, ਚਾਹੇ ਉਹ ਚਰਨਜੀਤ ਚੰਨੀ ਹੋਣ, ਸੁਖਵਿੰਦਰ ਸੁੱਖ ਸਰਕਾਰੀਆ ਹੋਣ ਤੇ ਤ੍ਰਿਪਤਰਿੰਦਰ ਬਾਜਵਾ ਹੋਣ, ਸੁਖਜਿੰਦਰ ਸਿੰਘ ਰੰਧਾਵਾ ਹੋਣ, ਇਹ ਜਿਹੜੇ ਲੋਕ ਸੀ ਕੈਪਟਨ ਅਮਰਿੰਦਰ ਸਿੰਘ ਦੇ ਖਿਲਾਫ਼ ਲਗਾਤਾਰ ਆਵਾਜ਼ ਚੁੱਕ ਰਹੇ ਨੇ ਕਿ ਹਾਲਾਂਕਿ ਦੋ ਮੰਤਰੀਆਂ ਦੀ ਮੈਂ ਖਾਸ ਕਰਕੇ ਗੱਲ ਕਰਾਂ, ਚਰਨਜੀਤ ਚੰਨੀ ਤੇ ਰੰਧਾਵਾ, ਇਹ ਲਗਾਤਾਰ ਕਹਿੰਦੇ ਆ ਰਹੇ ਕਿ ਜਿਹੜੇ ਵਾਅਦੇ ਆ ਉਹ ਪੂਰੇ ਕਰਨੇ ਚਾਹੀਦੇ ਸਾਡੀ ਸਰਕਾਰ ਨੂੰ। ਜਿਵੇਂ ਸਮੇਂ ਸਮੇਂ ਦੇ ਉੱਪਰ ਨਵਜੋਤ ਸਿੰਘ ਸਿੱਧੂ ਆਵਾਜ਼ ਚੱਕਦੇ ਰਹੇ ਆ, ਉਵੇਂ ਸਮੇਂ ਸਮੇਂ ਦੇ ਉੱਪਰ ਸੁਖਜਿੰਦਰ ਸਿੰਘ ਰੰਧਾਵਾ ਵੀ ਆਵਾਜ਼ ਚੁੱਕਦੇ ਰਿਹਾ, ਕਿਤੇ ਨਾ ਕਿਤੇ ਉਹਨਾਂ ਦੀ ਅੱਖਾਂ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੇ ਰੰਧਾਵਾ ਵੀ ਰਟਕਦੇ ਸੀ ਨਵਜੋਤ ਸਿੰਘ ਸਿੱਧੂ ਦੇ ਬਾਅਦ। ਕੀ ਲੱਗਦਾ ਕਿ ਸਿਰਫ ਇਹਨਾਂ ਨੂੰ ਸਬਕ ਸਿਖਾਉਣ ਦੇ ਲਈ ਤੇ ਦੂਜਿਆਂ ਨੂੰ ਸਬਕ ਦੇਣ ਦੇ ਲਈ ਕਿ ਜੇਕਰ ਤੁਸੀਂ ਵੀ ਹੁਣ ਏਦਾਂ ਬੋਲੇ ਤਾਂ ਤੁਹਾਡੀ ਵੀ ਛੁੱਟੀ ਹੋ ਸਕਦੀ ਹੈ, ਇਸ ਕਰਕੇ ਵਿਸਤਾਰ ਕੈਬਨਿਟ ਦੇ ਵਿੱਚ ਕੀਤਾ ਜਾ ਰਿਹਾ, ਜਾਂ ਫਿਰ ਜਿਹੜੇ ਕੁਝ ਹੋਰ ਵੀ MLA ਬਗਾਵਤੀ ਸੁਰ ਅਲਾਪ ਰਹੇ ਨੇ ਉਹਨਾਂ ਦੇ ਬਗਾਵਤੀ ਸੁਰ ਨੱਪਣ ਦੇ ਲਈ ਉਹਨਾਂ ਦੀਆਂ ਜਗ੍ਹਾ ਉਹਦੀ ਪੱਕੀ ਕੀਤੀ ਜਾ ਰਹੀ ਹੈ ਕੈਬਨਿਟ ਦੇ ਵਿੱਚ, ਜਾਂ ਫਿਰ ਵਾਕਈ ਹੀ ਕੈਬਨਿਟ ਦੇ ਵਿੱਚ ਵਿਸਤਾਰ ਦੀ ਲੋੜ ਹੈ। ਸੁਖਵਿੰਦਰ ਜੀ, ਆਪਾਂ ਜੇ ਇਹਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ ਤਾਂ ਇਸ ਵੇਲੇ ਟਾਈਮ ਕੀ ਹੈ, ਟਾਈਮ ਬਹੁਤ ਇੰਪੋਰਟੈਂਟ ਹੈ। ਇਸ ਵੇਲੇ 4.5 ਸਾਲ ਲਗਭਗ ਹੋ ਚੁੱਕੇ ਨੇ ਵਜ਼ਾਰਤ ਨੂੰ ਕਾਇਮ ਹੋਇਆ, ਔਰ ਰਹਿ ਕਿੰਨਾ ਸਮਾਂ ਗਿਆ, ਸਿਰਫ 6 ਜਾਂ 7 ਮਹੀਨੇ। ਤੁਸੀਂ 6 ਜਾਂ 7 ਮਹੀਨਿਆਂ ਲਈ ਆਪਣੇ ਜਿਹੜੇ ਰੁੱਸੇ ਹੋਇਆਂ ਨੂੰ ਤੁਸੀਂ ਖੁੱਡੇ ਲੈਣ ਲਾਓਗੇ ਔਰ ਆਪਣੇ ਚਹੇਤਿਆਂ ਨੂੰ ਕਹੋਗੇ ਕਿ ਅਸੀਂ ਅੱਗੇ ਲੈ ਕੇ ਆਉਣਾ, ਉਹਨਾਂ ਨੂੰ ਮਿਨਿਸਟਰ ਬਣਾਉਣਾ, ਤਾਂ ਇਹਦੇ ਨਾਲ ਕੀ ਹੋਏਗਾ ਕਿ ਜਿਹੜੇ ਲੋਕ ਪਿੱਛੇ ਜਾਣਗੇ, ਜਿਹੜੇ ਲੋਕਾਂ ਨੂੰ ਤੁਸੀਂ ਕੱਢੋਗੇ, ਜਿਹੜੇ ਲੋਕਾਂ ਨੂੰ ਤੁਸੀਂ ਖੁੱਡੇ ਲੈਣ ਲਾਓਗੇ, ਉਹਨਾਂ ਨੇ ਆਉਣ ਵਾਲੇ ਦਿਨਾਂ ਦੇ ਵਿੱਚ ਬਗਾਵਤ ਕਰਨੀ ਕਰਨੀ ਹੈ। ਉਹਨਾਂ ਨੇ ਕੈਪਟਨ ਸਾਹਿਬ ਦੇ ਵਿਰੁੱਧ ਹੋਰ ਸਗੋਂ ਤਿੱਖੀ ਸੁਰ ਦੇ ਵਿੱਚ ਬੋਲਣਾ ਸ਼ੁਰੂ ਕਰ ਦੇਣਾ। ਜਿਵੇਂ ਆਪਾਂ ਨੂੰ ਰੰਧਾਵਾ ਸਾਹਿਬ ਦੀ ਤੁਸੀਂ ਕੱਲ੍ਹ ਦੀ ਜਿਹੜੀ ਉਹਨਾਂ ਦੀ ਸਪੀਚ ਹੈ, ਕੱਲ੍ਹ ਦੇ ਉਹਨਾਂ ਦੇ ਜਿਹੜੇ ਬਿਆਨ ਨੇ, ਉੱਥੋਂ ਤੁਸੀਂ ਸਮਝ ਸਕਦੇ ਹੋ ਕਿ ਜਿਹੜੇ ਬਗਾਵਤੀ ਸੁਰਾਂ ਨੇ ਉਹ ਹੋਰ ਤਿੱਖੀਆਂ ਹੋ ਰਹੀਆਂ ਨੇ। ਔਰ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਪਿਕਚਰ ਕਲੀਅਰ ਹੋ ਜਾਏਗੀ, ਜਦੋਂ ਅਗਲੇ ਹਫ਼ਤੇ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਸੈਟਲ ਹੋਣਗੀਆਂ, ਸ਼ੁਰੂ ਹੋ ਜਾਣਗੀਆਂ ਆਪਣੇ ਵੱਲੋਂ, ਤਾਂ ਉਹਦੇ ਵਿੱਚ ਕੀ ਹੋਏਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਜਿਹੜੀ ਗਰੁੱਪਿਜ਼ਮ ਜਿਹੜੀ ਹੈਗੀ ਹੈ, ਗਰੁੱਪਬਾਜ਼ੀ ਕਾਂਗਰਸ ਦੇ ਵਿੱਚ ਹੋਰ ਜ਼ਿਆਦਾ ਤੇਜ਼ੀ ਦੇ ਨਾਲ ਵਧੇਗੀ, ਔਰ ਉਹਦੇ ਨਾਲ ਕੀ ਹੋਏਗਾ ਕਿ ਕੈਪਟਨ ਸਾਹਿਬ ਲਈ ਹੋਰ ਦਿੱਕਤਾਂ ਆਉਣ ਦੀਆਂ ਸੰਭਾਵਨਾਵਾਂ ਨੇ। ਕਿਉਂਕਿ ਵੱਡਾ ਕਾਰਨ ਇਹ ਹੈ ਕਿ ਕੈਪਟਨ ਸਾਹਿਬ ਇਸ ਗੱਲ ਨੂੰ ਨਹੀਂ ਸਮਝ ਰਹੇ ਕਿ ਮੇਰਾ ਜੇ ਛੁਟਕਾਰਾ ਹੋਣਾ ਉਹ ਤਾਂ ਹੋਏਗਾ ਜੇ ਮੇਰੀ ਲੋਕਪ੍ਰਿਯਤਾ ਹੋਏਗੀ, ਉਹਨਾਂ ਦੇ ਕੰਮਾਂ ਦੇ ਨਾਲ ਹੋਏਗੀ। ਇੱਕ ਕਹਾਵਤ ਹੈ ਕਿ ਇੱਥੇ ਅਮਲਾਂ ਦੇ ਹੋਣੇ ਨੇ ਨਿਬੇੜੇ, ਕਿਸੇ ਨਾਲ ਤੇਰੀ ਬਾਤ ਪੁੱਛਣੀ। ਸੋ ਉਹਨਾਂ ਦੀਆਂ ਇਹ ਜਿਹੜੀਆਂ ਬਾਤਾਂ ਨੇ, ਇਹ ਜਿਹੜੇ ਨਵੇਂ ਚਿਹਰੇ ਬਦਲ ਕੇ ਤੁਸੀਂ ਲੋਕਾਂ ਨੂੰ ਭਰਮਾਉਣ ਦੀ ਕੋਸ਼ਿਸ਼ ਕਰੋਗੇ, ਅਮਲ ਤੁਸੀਂ ਕੋਈ ਕਰਨਾ ਨਹੀਂ ਹੈ, ਤੁਸੀਂ ਲੋਕਾਂ ਨੂੰ ਰੁਜ਼ਗਾਰ ਦੇਣਾ ਨਹੀਂ ਹੈ, ਲੋਕਾਂ ਨੂੰ ਤੁਸੀਂ ਜਿਹੜੇ ਨਿਆਂ ਕਰਨੇ ਨੇ ਉਹ ਨਹੀਂ, ਨਸ਼ੇ ਇੱਥੇ ਖਤਮ ਨਹੀਂ ਕਰਨੇ, ਔਰ ਇੱਥੇ ਮਾਫੀਆ ਦਾ ਰਾਜ ਤੁਸੀਂ ਖਤਮ ਨਹੀਂ ਕਰਨਾ, ਬਿਜਲੀ ਸਮਝੌਤਿਆਂ ਨੂੰ ਤੁਸੀਂ ਰੱਦ ਨਹੀਂ ਕਰਨਾ। ਤਾਂ ਤੁਸੀਂ ਇੱਦਾਂ ਹੀ ਚਾਹੁੰਦੇ ਹੋ ਕਿ ਤੁਸੀਂ ਚਿਹਰੇ ਬਦਲ ਕੇ ਅਗਲੇ 6 ਮਹੀਨੇ ਕੱਟ ਲਓਗੇ, ਇਹ ਸੰਭਵ ਨਹੀਂ ਹੈ। ਇਸ ਵੇਲੇ ਲੋਕ ਅਮਲ ਚਾਹੁੰਦੇ ਨੇ, ਲੋਕ ਇਹ ਚਾਹੁੰਦੇ ਨੇ ਕਿ ਭਾਈ ਕੀਤਾ ਕੀ ਹੈ, ਇਹ ਸਾਨੂੰ ਦੱਸੋ। ਚਾਹੇ ਇਹ ਗੱਲ ਹੈ ਕਿ ਜਿਹੜੇ ਬਾਗੀ ਸੁਰ ਅਲਾਪ ਰਹੇ ਮੰਤਰੀ ਉਹਨਾਂ ਤੇ ਛੁੱਟੀ ਕੀਤੀ ਜਾ ਸਕਦੀ ਹੈ, ਤੇ ਜਿਹੜੇ MLA ਬਾਗੀ ਸੁਰ ਅਲਾਪ ਰਹੇ ਨੇ ਉਹਨਾਂ ਨੂੰ ਕੈਬਨਿਟ ਦੇ ਵਿੱਚ ਜਗ੍ਹਾ ਦੇ ਕੇ ਚੁੱਪ ਕਰਾਇਆ ਜਾ ਸਕਦਾ, ਪਰ ਜਿਹੜੇ ਪੰਜਾਬ ਦੇ ਲੋਕ ਕੈਪਟਨ ਅਮਰਿੰਦਰ ਸਿੰਘ ਦੇ ਨਾਲ ਗੁੱਸੇ ਹੋਏ ਹੋਏ ਨੇ, ਉਹਨਾਂ ਨੂੰ ਕੈਪਟਨ ਕਿੱਦਾਂ ਮਨਾਉਣਗੇ? ਮੈਂ ਇਹੀ ਗੱਲ ਕਹਿਣਾ ਕਿ ਜੇਕਰ ਉਹ ਪੰਜਾਬ ਦੇ ਲੋਕਾਂ 'ਚ ਜਾਣਾ ਚਾਹੁੰਦੇ ਨੇ ਬਾਈ ਦੇ ਵਿੱਚ, ਜਿਹੜੀ ਪ੍ਰਸ਼ਾਂਤ ਕਿਸ਼ੋਰ ਜੀ ਜਿਹੜੀ ਗੱਲ ਕਰ ਰਹੇ ਸੀਗੇ ਪਿਛਲੇ ਦਿਨਾਂ ਦੇ ਵਿੱਚ, ਉਹੀ ਗੱਲ ਕਰ ਰਹੇ ਸੀ ਕਿ ਜੇ ਤੁਸੀਂ ਬਾਈ ਦੇ ਵਿੱਚ ਆਪਣਾ ਚਿਹਰਾ ਲੈ ਕੇ ਜਾਣਾ ਤਾਂ ਤੁਹਾਨੂੰ ਹੁਣ ਤੋਂ ਹੀ ਪੰਜਾਬ ਦੇ ਵਿੱਚ ਜਾਣਾ ਪਏਗਾ, ਪੰਜਾਬ ਦੇ ਲੋਕਾਂ 'ਚ ਜਾਣਾ ਪਏਗਾ, ਔਰ ਜਿਹੜੇ ਆਪਣੇ
किए हुए वादे ने यही गल हाई कमांड कह रही है कैप्टन साहब नू जिहड़ी गल उह समझ नहीं रहे जिहड़ी गल नू उह किते ना किते घुमा के सारी गल किथे लिआउणा चाहुंदे ने कि संगठन नू बदल दिओ मंत्री बदल दिओ तां इदां मतलब बदल के या इदां संगठन बदल के मसले हल नहीं हो गए होणगे पंजाब दे लोकां च जाणा पएगा कल्ला लोकां च जाणा नहीं पएगा लोकां दे जिहड़े मसले ने लोकां नाल वड्डे वड्डे किते हुए वादे ने उन्हां नू तुहानू पूरा करदे नजर आउणा पएगा जे जेकर तुसी बाई दे विच चेहरा बनना चाहुंदे हो जेकर तुसी इह सोच रहे कि मैं तां हुण जिवें पहला कहा सीगा कि मेरी आखिरी पारी है और इस करके मैं तां हुण जिहड़ा जिन्ना खेडना सी खेड चुक्या जे तुसी उह कम करना चाहुंदे हो फिर तुसी चाहे इदां दे कम जिवें उह कर रहे ने कैप्टन साहब जिदां दी कार्यशैली अपना रहे ने फिर तां उह ठीक है फिर तां उन्हां ने बाई दे विच जिहड़ा हैगा रिटायर हो जाणा है पर जे उह दुबारा पारी खेडना चाहुंदे ने ਤਾਂ ਉਹਨਾਂ ਨੂੰ ਲੋਕਾਂ ਦੇ ਵਿੱਚ ਜਾਣਾ ਪਏਗਾ ਇਹ ਡਰਾਮੇਬਾਜ਼ੀ ਜਿਹੜੀ ਕਰ ਰਹੇ ਨੇ ਇਹ ਡਰਾਮੇਬਾਜ਼ੀ ਤੋਂ ਉਹਨਾਂ ਨੂੰ ਖਹਿੜਾ ਛੁਡਾਉਣਾ ਪਏਗਾ ਔਰ ਲਾਜ਼ਮੀ ਤੌਰ ਤੇ ਪੰਜਾਬ ਦੇ ਲੋਕਾਂ ਦੇ ਮਸਲਿਆਂ ਨੂੰ ਪੰਜਾਬ ਦੇ ਲੋਕਾਂ ਨਾਲ ਕੀਤੇ ਹੋਏ ਵਾਅਦਿਆਂ ਨੂੰ ਪੂਰਾ ਕਰਨਾ ਪਏਗਾ ਸੁਖਿੰਦਰ ਜੀ ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਜਿਸ ਤਰੀਕੇ ਦੇ ਨਾਲ ਵਿਸਤਾਰ ਦੀ ਗੱਲ ਕੀਤੀ ਜਾ ਰਹੀ ਹੈ ਜੇਕਰ ਜਿਹੜੇ ਪੰਜ ਚਾਰ ਮੰਤਰੀ ਬਗਾਵਤੀ ਸੁਰਜਾਂ ਆਪਾਂ ਕਹਿ ਦਈਏ ਲੋਕੀ ਹੱਕਾਂ ਦੀ ਮੰਗ ਕਰ ਰਹੇ ਸੀਗੇ ਉਹਨਾਂ ਦੇ ਖਿਲਾਫ਼ ਜੇ ਕੋਈ ਐਕਸ਼ਨ ਹੁੰਦਾ ਹੈ ਜੇਕਰ ਉਹਨਾਂ ਦੀ ਕੈਬਨਿਟ ਦੇ ਵਿੱਚ ਛੁੱਟੀ ਹੁੰਦੀ ਹੈ ਕਿਤੇ ਨਾ ਕਿਤੇ ਕੈਪਟਨ ਅਮਰਿੰਦਰ ਸਿੰਘ ਇੱਕ ਹੋਰ ਮੁਸੀਬਤ ਮੁੱਲ ਲੈ ਲੈਣਗੇ ਉਹ ਸਾਫ਼ ਹੋ ਜੂਗੀ ਗੱਲ ਹੈ ਕਿ ਜਿਹੜੇ ਲੋਕੀ ਹੱਕਾਂ ਦੀ ਗੱਲ ਕਰਦੇ ਆ ਤਾਂ ਉਹਨਾਂ ਨੂੰ ਖੂੰਜੇ ਲਾਉਣ ਦੀ ਤਿਆਰੀ ਕੀਤੀ ਜਾਂਦੀ ਹੈ ਜਿਵੇਂ ਪਹਿਲਾਂ ਨਵਜੋਤ ਸਿੰਘ ਸਿੱਧੂ ਨੇ ਕੀਤੀ ਤਾਂ ਨਵਜੋਤ ਸਿੰਘ ਸਿੱਧੂ ਨੂੰ ਕਾਫ਼ੀ ਸਮਾਂ ਜਿਹੜਾ ਕੈਬਨਿਟ ਦੇ ਵਿੱਚੋਂ ਬਾਹਰ ਹੋ ਗਏ ਹੋਇਆਂ ਨੂੰ ਉਹਨਾਂ ਨੂੰ ਖੂੰਜੇ ਲਾਉਣ ਦੀ ਤਿਆਰੀ ਕੀਤੀ ਗਈ ਤੇ ਹੁਣ ਜੇਕਰ ਹਾਈਕਮਾਨ ਅਹੁਦਾ ਦੇਣਾ ਚਾਹੁੰਦੀ ਹੈ ਉਹਦੇ ਵਿੱਚ ਵੀ ਅੜਿੱਕਾ ਬਣਾਇਆ ਜਾ ਰਿਹਾ ਤਾਂ ਹੁਣ ਜਿਹੜੇ ਇਹ ਲੋਕ ਨੇ ਮੰਤਰੀ ਜਿਹੜੇ ਸੁਖਜਿੰਦਰ ਸਿੰਘ ਰੰਧਾਵਾ ਹੋਰਾਂ ਵਰਗੇ ਜਾਂ ਹੋਰਾਂ ਵਰਗੇ ਜਿਹੜੇ ਲੋਕਾਂ ਦੀ ਹੱਕੀ ਮੰਗਾਂ ਦੀ ਗੱਲ ਕਰਦੇ ਆ ਤਾਂ ਜੇਕਰ ਉਹਨਾਂ ਦੀ ਵੀ ਛੁੱਟੀ ਹੁੰਦੀ ਹੈ ਤਾਂ ਫਿਰ ਇੱਕ ਹੋਰ ਮੁਸੀਬਤ ਮੁੱਲ ਲੈਣਗੇ ਤੇ ਇਹਨਾਂ ਨੂੰ ਇਹ ਕਹਿਣ ਨੂੰ ਗੱਲ ਹੋ ਜੂਗੀ ਕਿ ਭਾਈ ਅਸੀਂ ਆਹ ਆਵਾਜ਼ ਚੁੱਕ ਰਹੇ ਸੀ ਤਾਂ ਸਾਡੇ ਉੱਤੇ ਗਾਜ ਡਿੱਗੀ ਹੈ ਬਿਲਕੁਲ ਮੈਂ ਇਹੀ ਗੱਲ ਕਹਿਣ ਦੀ ਕੋਸ਼ਿਸ਼ ਕਰ ਰਿਹਾ ਕਿ ਜੇਕਰ ਕੈਪਟਨ ਸਾਹਿਬ ਇਸ ਤਰ੍ਹਾਂ ਦਾ ਜਿਹੜਾ ਹੈਗਾ ਝਗੜਾ ਮੁੱਲ ਲੈਣਗੇ ਜਿਵੇਂ ਤੁਸੀਂ ਇਸ਼ਾਰਾ ਕਰ ਰਹੇ ਹੋ ਤਾਂ ਲਾਜ਼ਮੀ ਤੌਰ ਤੇ ਕਾਂਗਰਸ ਦੀ ਜਿਹੜੀ ਕਾਂਗਰਸ ਹੈ ਪੰਜਾਬ ਦੀ ਉਹਦੇ ਵਿੱਚ ਗਰੁੱਪਬਾਜ਼ੀ ਜਾਂ ਕਾਟੋ ਕਲੇਸ਼ ਹੋਰ ਵਧਣ ਦੀਆਂ ਸੰਭਾਵਨਾਵਾਂ ਨੇ ਜਿੰਨਾ ਤੁਸੀਂ ਦੇਖੋਗੇ ਕੇਰਲਾ ਦੇ ਵਿੱਚ ਕੀ ਹੋਇਆ ਇਹੀ ਫਾਰਮੂਲਾ ਉਹਨਾਂ ਨੇ ਕੇਰਲਾ ਦੇ ਵਿੱਚ ਵਰਤਣ ਦੀ ਕੋਸ਼ਿਸ਼ ਕੀਤੀ ਗਈ ਉਹਨਾਂ ਦੇ ਕੇਰਲਾ ਦੇ ਵਿੱਚ ਵੀ ਇਹੀ ਸੀਗਾ ਕਿ ਵੱਖ ਵੱਖ ਜਿਹੜੇ ਗਰੁੱਪ ਨੇ ਉਹਨਾਂ ਨੂੰ ਅਹੁਦੇਦਾਰੀਆਂ ਦੇ ਦਿਓ ਔਰ ਤਾਂ ਕਿ ਉਹ ਚੁੱਪ ਹੋ ਜਾਣ ਪਰ ਨਤੀਜਾ ਕੀ ਨਿਕਲਿਆ ਕੇਰਲਾ ਦੇ ਵਿੱਚ ਜਿਹੜੀਆਂ ਮਾੜੀਆਂ ਮੋਟੀਆਂ ਸੀਟਾਂ ਆਉਂਦੀਆਂ ਸੀਗੀਆਂ ਉਹ ਵੀ ਖਤਮ ਹੋ ਗਈਆਂ ਸੋ ਮੇਰਾ ਕਹਿਣ ਦਾ ਮਤਲਬ ਹੈ ਕਿ ਇਸ ਵੇਲੇ ਜੇ ਤੁਸੀਂ ਕੇਰਲਾ ਵਾਲਾ ਮਾਡਲ ਪੰਜਾਬ ਦੇ ਵਿੱਚ ਲਾਗੂ ਕਰਨ ਦੀ ਕੋਸ਼ਿਸ਼ ਕਰੋਗੇ ਤਾਂ ਹਾਲ ਉਹੀ ਹੋਏਗਾ 22 ਦੇ ਵਿੱਚ ਜੋ 21 ਦੇ ਵਿੱਚ ਕੇਰਲਾ ਦਾ ਹੋਇਆ ਸੋ ਮੇਰਾ ਕਹਿਣ ਦਾ ਮਤਲਬ ਹੈ ਕਿ ਹਾਈ ਕਮਾਂਡ ਨੂੰ ਜਾਂ ਘੱਟੋ ਘੱਟ ਅਮਰਿੰਦਰ ਸਿੰਘ ਨੂੰ ਇਹਦੀ ਬਜਾਏ ਕਿ ਅਸੀਂ ਚੰਗੇ ਬੰਦੇ ਅੱਗੇ ਲੈ ਕੇ ਆਉਣੇ ਆ ਮੈਰਿਟ ਵਾਲੇ ਬੰਦੇ ਅੱਗੇ ਲੈ ਕੇ ਆਉਣੇ ਆ ਉਹਦੇ ਨਾਲ ਨਾਲ ਤੁਹਾਨੂੰ ਪੰਜਾਬ ਦੇ ਲੋਕਾਂ ਦੇ ਮਸਲੇ ਜਿਹੜੇ ਨੇ ਖਾਸ ਤੌਰ ਤੇ ਜਿਹੜੇ 18 ਨੁਕਾਤੀ ਪ੍ਰੋਗਰਾਮ ਨੇ ਜਿਹੜੇ ਉਹਨਾਂ ਨੂੰ ਦਿੱਤੇ ਹੋਏ ਨੇ ਉਹਨਾਂ ਦੇ ਉੱਤੇ ਤੁਹਾਨੂੰ ਗੰਭੀਰਤਾ ਦੇ ਨਾਲ ਗਹਿਰਾਈ ਦੇ ਨਾਲ ਗੱਲ ਕਰਨੀ ਹੋਏਗੀ ਔਰ ਲੋਕਾਂ 'ਚ ਜਾਣਾ ਪਏਗਾ ਤੁਸੀਂ ਅਫਸਰਸ਼ਾਹੀ ਨੂੰ ਸਾਰੀ ਜ਼ਿੰਮੇਵਾਰੀ ਦੇ ਕੇ ਤੁਸੀਂ ਪੰਜਾਬ ਨੂੰ ਨਹੀਂ ਛੱਡ ਸਕਦੇ ਲਵਾਰਸ ਨਹੀਂ ਪੰਜਾਬ ਨੂੰ ਇਸ ਵੇਲੇ ਛੱਡਿਆ ਜਾ ਸਕਦਾ ਕਿਉਂਕਿ ਪੰਜਾਬ ਇਸ ਵੇਲੇ ਨਾ ਤਾਂ 17 ਵਾਲਾ ਪੰਜਾਬ ਹੈ ਮੈਂ ਫਿਰ ਦੁਬਾਰਾ ਕਹਿਣਾ ਚਾਹੁੰਦਾ ਨਾ ਤਾਂ 19 ਵਾਲਾ ਪੰਜਾਬ ਹੈ ਨਾ 17 ਵਾਲਾ ਪੰਜਾਬ ਹੈ ਪੰਜਾਬ 2021 ਵਾਲਾ ਪੰਜਾਬ ਹੈ ਇਹ ਚੇਤਨ ਪੰਜਾਬ ਹੈ ਔਰ ਉਹਦੇ ਤੁਸੀਂ ਉਹਦੇ ਸਿਮਟਮ ਜਿਹੜੇ ਨੇ ਉਹ ਤੁਸੀਂ ਵੱਖ ਵੱਖ ਜਦੋਂ ਮੰਤਰੀ ਜਾਂ ਵੱਖ ਵੱਖ ਲੀਡਰ ਸਾਹਿਬਾਨ ਪਿੰਡਾਂ 'ਚ ਜਾ ਰਹੇ ਨੇ ਤਾਂ ਉਹਨਾਂ ਨੂੰ ਕਿਵੇਂ ਘੇਰਿਆ ਜਾ ਰਿਹਾ ਕਿਵੇਂ ਉਹਨਾਂ ਨੂੰ ਕਾਲੀਆਂ ਝੰਡੀਆਂ ਦਿਖਾਈਆਂ ਜਾ ਰਹੀਆਂ ਨੇ ਇਸ ਤਰ੍ਹਾਂ ਦਾ ਦੌਰ ਕਿਸੇ ਵੇਲੇ ਜਦੋਂ ਇਲੈਕਸ਼ਨਾਂ ਚੱਲਦੀਆਂ ਹੁੰਦੀਆਂ ਸੀਗਾ ਉਸ ਲਾਸਟ ਮਹੀਨੇ ਦੇ ਵਿੱਚ ਸ਼ੁਰੂ ਹੁੰਦਾ ਸੀਗਾ ਅੱਜ 8 ਮਹੀਨੇ 7 ਮਹੀਨੇ ਪਹਿਲਾਂ ਇਹ ਮਾਹੌਲ ਪੰਜਾਬ 'ਚ ਦੇਖਣ ਨੂੰ ਮਿਲ ਰਿਹਾ ਹੈ ਕਿ ਕਿਸ ਕਿਸਮ ਦੇ ਨਾਲ ਜੋ ਲੋਕ ਜਿਹੜੇ ਆਮ ਲੋਕ ਨੇ ਉਹ ਲੀਡਰਾਂ ਤੋਂ ਸਵਾਲ ਪੁੱਛ ਰਹੇ ਨੇ ਲੀਡਰਾਂ ਨੂੰ ਘੇਰ ਰਹੇ ਨੇ ਉਹਨਾਂ ਨੂੰ ਪ੍ਰੋਗਰਾਮ ਨਹੀਂ ਕੀਤੇ ਦੇਣ ਜਾ ਰਹੇ ਸੋ ਇਸ ਕਰਕੇ ਮੈਨੂੰ ਇਹ ਲੱਗਦਾ ਹੈ ਕਿ ਪੰਜਾਬ ਦੀ ਨਬਜ਼ ਨੂੰ ਪਛਾਣਨ ਦੀ ਲੋੜ ਹੈ ਜਿਹੜੀ ਕਿ ਕੈਪਟਨ ਸਾਹਿਬ ਇਸ ਨੂੰ ਸਮਝ ਰਹੇ ਨੇ ਨਾ ਹੀ ਜਿਹੜੀ ਪੰਜਾਬ ਦੀ ਕਾਂਗਰਸ ਦੇ ਵੱਖ ਵੱਖ ਲੀਡਰ ਨੇ ਜਿਹਨਾਂ ਦੇ ਵਿੱਚ ਬਿੱਟੂ ਸਾਹਿਬ ਨੇ ਜਿਹਨਾਂ ਦੇ ਵਿੱਚ ਹੋਰ ਜਿਹੜੇ ਇਹ ਕਹਿ ਰਹੇ ਨੇ ਕਿ ਕੁਛ ਨਹੀਂ ਹੁੰਦਾ ਜੀ ਪੰਜਾਬ ਦੇ ਮੁੱਦੇ ਚੁੱਕਣੇ ਕੋਈ ਜਿਹੜਾ ਹੈਗਾ ਕੋਈ ਗੱਲ ਨਹੀਂ ਹੈ ਤੁਸੀਂ ਸੰਗਠਨ ਬਣਾ ਕੇ ਰੱਖੋ ਤੁਸੀਂ ਏਕਤਾ ਬਣਾ ਕੇ ਰੱਖੋ ਇਹ ਇੰਪੋਰਟੈਂਟ ਹੈ ਮੈਨੂੰ ਲੱਗਦਾ ਹੈ ਕਿ ਜਿਹੜੇ ਲੋਕ ਇਸ ਵੇਲੇ ਪੰਜਾਬ ਦੇ ਮੁੱਦੇ ਚੁੱਕ ਰਹੇ ਨੇ ਔਰ ਕੈਪਟਨ ਸਾਹਿਬ ਤੋਂ ਸਵਾਲ ਪੁੱਛ ਰਹੇ ਨੇ ਤਾਂ ਉਹਨਾਂ ਦੀ ਜਿਹੜੀ ਹੈਗੀ ਹੈ ਲੋਕਾਂ ਦੇ ਵਿੱਚ ਜਿਹੜੀ ਹੈਗੀ ਹੈ ਚਰਚਾ ਹੋਏਗੀ ਅਦਰਵਾਈਜ਼ ਜਿਹੜੇ ਪੰਜਾਬ ਤੋਂ ਭੱਜਣਾ ਚਾਹੁੰਦੇ ਨੇ ਮਸਲਿਆਂ ਤੋਂ ਭੱਜਣਾ ਚਾਹੁੰਦੇ ਨੇ ਔਰ ਇਹ ਕਹਿ ਕੇ ਕਿ ਪੰਜਾਬ ਦੇ ਵਿੱਚ ਅਨੁਸ਼ਾਸਨ
कांग्रेस नूं रखना चाहिए और इस वे मुद्दे नहीं है इस वे पंजाब के लोगों के मसले हल करने के मुद्दे ने सो उ होना चाहिए सुखविंदर जी बिल्कुल डॉक्टर साहब जेकर आप अगली खबर की गल करिए जो कैबिनेट के विस्तार की आप गल कर रहे हैं पहला यह सीगा कि प्रधान के नाल नाल ही डिप्टी सीएम के उहदे दा जिहड़ा ऐलान होना उहदे नाल नाल ही कैबिनेट के विस्तार हो जाएगा पर हुण यह गल्लां कही जा रही ने कि पहला पार्टी का पुनर्गठन होएगा यानी कि प्रधान की चोण होगी ते नाल जिहड़ा पहला जथेबंधक ढांचा जिहड़ा इन्हां ने भंग किया होया सी पंजाब दा उहदा पुनर्गठन प्रधान के नाल नाल होएगा ते उस तों बाद कैबिनेट का विस्तार होएगा कि कांग्रेस हाईकमान चाहती है कि जिहड़ा अगला प्रधान आने वाला है उहदी सहमति दे नाल कैबिनेट का विस्तार किया जाए जां गल कुछ होर है सुखविंदर जी क्योंकि इस वेले पंजाब की कांग्रेस के कई ग्रुप ने एक तो होंगे ना कि कई स्टेटा के दो ग्रुप बन जाते हैं पर जो तुम पंजाब की कांग्रेस का हाल देखते हो तो ये वक्रे वक्रे ग्रुप ने चन्नी होर का ग्रुप है वो प्रताप सिंह बाजवा का और दुल्लो साहब का ग्रुप है वो नवजोत सिंह सिद्धू होर का और प्रगट सिंह होर का ग्रुप है वो इस तरह सेखड़ी साहब जड़े ने ਉਹ ਕਹਿੰਦੇ ਨੇ ਕਿ ਹਿੰਦੂ ਚਿਹਰਾ ਅੱਗੇ ਆਉਣਾ ਚਾਹੀਦਾ ਉਹਨਾਂ ਦਾ ਵੱਖਰਾ ਜਿਹੜਾ ਹੈਗਾ ਉਹ ਰਾਗ ਲਾਪ ਰਹੇ ਨੇ ਸੋ ਮੇਰਾ ਕਹਿਣ ਦਾ ਮਤਲਬ ਹੈ ਕਿ ਜਦੋਂ ਤੁਸੀਂ ਵੱਖ ਵੱਖ ਧੜਿਆਂ 'ਚ ਵੰਡੇ ਹੋਵੋ ਤਾਂ ਉਸ ਦੇ ਵਿੱਚ ਇੱਕਦਮ ਚੇਂਜ ਕਰਨੀ ਇੱਕਦਮ ਬਦਲਾਅ ਲੈ ਕੇ ਆਉਣਾ ਬਹੁਤ ਮਹਿੰਗਾ ਪੈ ਸਕਦਾ ਕਾਂਗਰਸ ਨੂੰ ਔਰ ਹਾਈਕਮਾਂਡ ਨੂੰ ਵੀ ਸੋ ਇਸ ਕਰਕੇ ਉਹ ਚਾਹੁੰਦੇ ਨੇ ਕਿ ਇਹਨੂੰ ਹੌਲੀ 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 ਬਦਲਣ ਦੀ ਕੋਸ਼ਿਸ਼ ਕੀਤੀ ਜਾਵੇ ਇੱਕ ਵਾਰੀ ਪਹਿਲਾਂ ਦੇਖਿਆ ਜਾਵੇ ਕਿ ਪਹਿਲਾਂ ਜਿਹੜਾ ਸੰਗਠਨ ਹੈ ਪ੍ਰਧਾਨ ਬਣਾ ਕੇ ਪਹਿਲਾਂ ਪਾਰਟੀ ਦਾ ਟੈਂਪਰੇਚਰ ਚੈੱਕ ਕੀਤਾ ਜਾਵੇ ਵੀ ਕਿੰਨੀ ਟੈਂਪਰੇਚਰ ਚੈੱਕ ਜੀ ਜੀ ਉਹ ਰਾਬਤ ਨੂੰ ਸੈੱਟ ਕਰਨ ਦੇ ਲਈ ਫਿਰ ਵਿਸਤਾਰ ਕੀਤਾ ਜਾ ਸਕਦਾ ਹੈ ਜੀ ਜੀ ਉਹ ਚਾਹੁੰਦੇ ਨੇ ਕਿ ਇੱਕ ਵਾਰੀ ਪਹਿਲਾਂ ਸੰਗਠਨ ਮਜ਼ਬੂਤ ਕਰੋ ਔਰ ਉਹਦੇ ਨਾਲ ਚੈੱਕ ਕਰੋ ਕਿ ਜਿਹੜੇ ਬੰਦੇ ਹਿਲਦੇ ਨੇ ਜਾਂ ਜਿਹੜੇ ਬੰਦੇ ਰੌਲਾ ਪਾਉਣਗੇ ਉਹਦੇ ਮੁਤਾਬਕ ਫਿਰ ਅਗਲੀ ਕਾਰਵਾਈ ਜਿਹੜੀ ਹੈਗੀ ਆ ਕਰਨ ਦੀ ਕੋਸ਼ਿਸ਼ ਕਰਨਗੇ ਸੋ ਇਸ ਕਰਕੇ ਮੈਨੂੰ ਲੱਗਦਾ ਕਿ ਠੀਕ ਹੈ ਇਹ ਜਿਹੜੀ ਸਟ੍ਰੈਟਜੀ ਬਣਾ ਰਹੀ ਹੈ ਹਾਈਕਮਾਂਡ ਸੋ ਹੋ ਸਕਦਾ ਹੈ ਕਿ ਪਹਿਲਾਂ ਸ਼ੁਰੂ ਦੇ ਵਿੱਚ ਸੰਗਠਨ ਨੂੰ ਮਜ਼ਬੂਤ ਕੀਤਾ ਜਾਏ ਔਰ ਸੰਗਠਨ ਦੇ ਵਿੱਚ ਜਿਹੜੇ ਨੇ ਵੱਖ ਵੱਖ ਧੜਿਆਂ ਨੂੰ ਐਡਜਸਟ ਕੀਤਾ ਜਾਵੇ ਔਰ ਉਸ ਤੋਂ ਬਾਅਦ ਜਿਹੜਾ ਹੈਗਾ ਮੰਤਰੀ ਮੰਡਲ ਦੇ ਵਿੱਚ ਵਿਸਥਾਰ ਜਿਹੜਾ ਹੈਗਾ ਜਾਂ ਚੇਂਜ ਜਿਹੜੀ ਹੈਗੀ ਹੈ ਬਦਲਾਅ ਜਿਹੜੇ ਨੇ ਉਹ ਕੀਤੇ ਜਾ ਸਕਦੇ ਨੇ ਸੋ ਉਮੀਦ ਇੱਦਾਂ ਲੱਗ ਰਹੀ ਹੈ ਇੱਦਾਂ ਦੀਆਂ ਸੰਭਾਵਨਾਵਾਂ ਜ਼ਿਆਦਾ ਲੱਗ ਰਹੀਆਂ ਨੇ ਸੁਖਵਿੰਦਰ ਜੀ ਡਾਕਟਰ ਸਾਹਿਬ ਕੀ ਲੱਗਦਾ ਕਿ ਜਿਹੜਾ ਨਵਾਂ ਪ੍ਰਧਾਨ ਬਣੂਗਾ ਹਾਲਾਂਕਿ ਪ੍ਰਧਾਨਗੀ ਤੇ ਮੋਹ ਜਿਹੜੀ ਨਵਜੋਤ ਸਿੰਘ ਸਿੱਧੂ ਨਾਮ ਤੇ ਲੱਗ ਗਈ ਆਪਾਂ ਵਾਰ ਵਾਰ ਆਪਣੇ ਪ੍ਰੋਗਰਾਮਾਂ ਵਿੱਚ ਦੱਸ ਚੁੱਕੇ ਹਾਂ ਹਾਲਾਂਕਿ ਐਲਾਨ ਹੋਣਾ ਬਾਕੀ ਹੈ ਪਰ ਅੰਦਰ ਦੀ ਜਿਹੜੀ ਸਹੀ ਤੇ ਸਟੀਕ ਖਬਰ ਇਹੀ ਹੈ ਕਿ ਨਵਜੋਤ ਸਿੰਘ ਸਿੱਧੂ ਦੇ ਨਾਮ ਦੇ ਉੱਪਰ ਪ੍ਰਧਾਨਗੀ ਦੀ ਮੋਹਰ ਜਿਹੜੀ ਲੱਗ ਗਈ ਹੈ ਕੀ ਲੱਗਦਾ ਹੈ ਕਿ ਪ੍ਰਧਾਨ ਬਣਨ ਤੋਂ ਬਾਅਦ ਜੇਕਰ ਪਹਿਲਾਂ ਪੁਨਰਗਠਨ ਕੀਤਾ ਜਾਂਦਾ ਹੈ ਤਾਂ ਬਾਅਦ ਦੇ ਵਿੱਚ ਵਿਸਤਾਰ ਕੀਤਾ ਜਾਂਦਾ ਤਾਂ ਪ੍ਰਧਾਨ ਦੀ ਵੀ ਸਲਾਹ ਲਈ ਜਾਵੇਗੀ ਮੰਤਰੀ ਬਣਾਉਣ ਦੇ ਵਿੱਚ ਜਾਂ ਸਿਰਫ ਮੁੱਖ ਮੰਤਰੀ ਦੇ ਹੀ ਕਹਿਣ ਤੇ ਵਿਸਤਾਰ ਕੀਤਾ ਜਾਏਗਾ ਦੇਖੋ ਜਦੋਂ ਤੁਸੀਂ ਪ੍ਰਧਾਨ ਬਣਦੇ ਹੋ ਵੀ ਕਿਸੇ ਵੀ ਸਟੇਟ ਦੇ ਜਾਂ ਸੈਂਟਰ ਦੇ ਤਾਂ ਲਾਜ਼ਮੀ ਤੌਰ ਤੇ ਪ੍ਰਧਾਨ ਦੀ ਬੜੀ ਵੱਡੀ ਜ਼ਿੰਮੇਵਾਰੀ ਆ ਜਾਂਦੀ ਹੈ ਜ਼ਿੰਮੇਵਾਰੀ ਇਸ ਲਈ ਆਉਂਦੀ ਹੈ ਕਿ ਉਹਨੂੰ ਵੱਖ ਵੱਖ ਧੜੇ ਜਿਹੜੇ ਨੇ ਉਹਨਾਂ ਨੂੰ ਇਕੱਠੇ ਰੱਖਣਾ ਹੁੰਦਾ ਹੈ ਉਹਨੇ ਦੇਖਣਾ ਹੁੰਦਾ ਹੈ ਕਿ ਕੋਈ ਬਗਾਵਤ ਤਾਂ ਨਹੀਂ ਕਰ ਰਿਹਾ ਕੋਈ ਜਿਹੜਾ ਹੈਗਾ ਬੰਦਾ ਕਿਸ ਤਰ੍ਹਾਂ ਦੀ ਉਹਦੀ ਮੈਰਿਟ ਕਿਸ ਤਰ੍ਹਾਂ ਦੀ ਹੈ ਕੰਮ ਕਿਸ ਤਰ੍ਹਾਂ ਦੇ ਕਰ ਰਿਹਾ ਉਹਦੀ ਛਵੀ ਕਿਸ ਤਰ੍ਹਾਂ ਦੀ ਹੈ ਇਹ ਸਾਰੀਆਂ ਚੀਜ਼ਾਂ ਦੀ ਜ਼ਿੰਮੇਵਾਰੀ ਪ੍ਰਧਾਨ ਦੀ ਹੁੰਦੀ ਹੈ ਔਰ ਪਾਰਟੀ ਨੂੰ ਇੱਕ ਸੰਗਠਨਾਤਮਕ ਢਾਂਚੇ ਦੇ ਵਿੱਚ ਰੱਖ ਕੇ ਅੱਗੇ ਵਧਾਉਣਾ ਇਹ ਵੀ ਜਿਹੜੀ ਹੈਗੀ ਆ ਪ੍ਰਧਾਨ ਦੀ ਜ਼ਿੰਮੇਵਾਰੀ ਹੋਏਗੀ ਸੋ ਇਸ ਕਰਕੇ ਜੇਕਰ ਨਵਜੋਤ ਸਿੰਘ ਸਿੱਧੂ ਨੂੰ ਪ੍ਰਧਾਨਗੀ ਮਿਲਦੀ ਹੈ ਤਾਂ ਬਹੁਤ ਵੱਡੀ ਜ਼ਿੰਮੇਵਾਰੀ ਉਹਨਾਂ ਦੀ ਹੋ ਜਾਂਦੀ ਹੈ ਔਰ ਜੇਕਰ ਉਹ ਸਹੀ ਤਰੀਕੇ ਦੇ ਨਾਲ ਇਸ ਸਾਰੀ ਚੀਜ਼ ਨੂੰ ਟੈਕਲ ਕਰ ਲੈਂਦੇ ਨੇ ਤਾਂ ਲਾਜ਼ਮੀ ਤੌਰ ਤੇ ਜਦੋਂ ਵੀ ਕੋਈ ਬਦਲਾਅ ਹੋਏਗਾ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਹੈਗਾ ਮੰਤਰੀ ਮੰਡਲ ਦੇ ਵਿੱਚ ਚੰਗੇ ਚਿਹਰੇ ਅੱਗੇ ਲਿਆਂਦੇ ਜਾ ਸਕਦੇ ਨੇ ਨਵੇਂ ਚਿਹਰੇ ਬਦਲੇ ਜਾ ਸਕਦੇ ਨੇ ਤਾਂ ਉਹਦੇ ਵਿੱਚ ਉਸ ਰੋਲ ਦੇ ਵਿੱਚ ਜਿਹੜਾ ਹੈਗਾ ਇੱਕ ਵੱਡਾ ਰੋਲ ਨਵਜੋਤ ਸਿੰਘ ਸਿੱਧੂ ਨਿਭਾਉਣਗੇ ਔਰ ਇਹ ਉਮੀਦ ਕੀਤੀ ਜਾਣੀ ਚਾਹੀਦੀ ਹੈ ਉਹਨਾਂ ਦੀ ਜਿਹੜੀ ਹੈਗੀ ਹੈ ਪੁੱਛ ਪ੍ਰਤੀਤ ਹੋਏਗੀ ਪਰ ਉਹ ਹੋਏਗੀ ਕੈਪਟਨ ਸਾਹਿਬ ਦੇ ਥਰੂ ਨਹੀਂ ਹੋਏਗੀ ਉਹ ਹਾਈਕਮਾਂਡ ਦੇ ਹੀ ਥਰੂ ਹੋਏਗੀ ਖਾਸ ਤੌਰ ਤੇ ਰਾਹੁਲ ਜੀ ਔਰ ਸੋਨੀ ਆਪਣਾ ਪ੍ਰਿੰਕਾ ਜੀ ਦੇ ਰਾਹੀਂ ਹੀ ਹੋਏਗੀ ਔਰ ਸਿੱਧੇ ਤੌਰ ਤੇ ਕਿਉਂਕਿ ਕੈਪਟਨ ਸਾਹਿਬ ਨੂੰ ਦਿੱਕਤਾਂ ਆਉਣਗੀਆਂ ਕਿਉਂਕਿ ਜਦੋਂ ਉਹ ਇੰਟਰਵੀਨ ਕਰਨਗੇ ਇਸ ਤਰ੍ਹਾਂ ਦੇ ਆਪਣੇ ਜਿਹੜੇ ਨੇ ਸੁਝਾਅ ਦੇਣਗੇ ਉਹ ਕਿ ਇੱਦਾਂ ਆਹ ਬੰਦੇ ਅੱਗੇ ਲੈ ਕੇ ਆਓ ਇਹਨਾਂ ਨੂੰ ਤੁਸੀਂ ਪਿੱਛੇ ਰੱਖੋ ਤਾਂ ਉੱਥੇ ਕਲੈਸ਼ ਹੋਣ ਦੀਆਂ ਸੰਭਾਵਨਾਵਾਂ ਵੀ ਜ਼ਿਆਦਾ ਹੋਣਗੀਆਂ ਪਰ ਕਿਉਂਕਿ ਨਵਜੋਤ ਸਿੰਘ ਸਿੱਧੂ ਨੂੰ ਹਾਈਕਮਾਂਡ ਆਪਾਂ ਨੂੰ ਵੀ ਪਤਾ ਹੈ ਕਿ 22 ਦੇ ਵਿੱਚ ਅੱਗੇ ਲੈ ਕੇ ਆਉਣਾ ਚਾਹੁੰਦੀ ਹੈ ਤਾਂ ਲਾਜ਼ਮੀ ਤੌਰ ਤੇ ਨਵਜੋਤ ਸਿੰਘ ਸਿੱਧੂ ਦੀ ਜ਼ਿਆਦਾ ਪੁੱਛੀ ਜਾਏਗੀ ਉਹਨਾਂ ਦੇ ਜਿਹੜੇ ਬੰਦੇ ਹੋਣਗੇ ਉਹਨਾਂ ਨੂੰ ਜ਼ਿਆਦਾ ਐਡਜਸਟ ਕਰਨ ਦੀ ਕੋਸ਼ਿਸ਼ ਕੀਤੀ ਜਾਏਗੀ ਔਰ ਕੈਪਟਨ ਸਾਹਿਬ ਨੂੰ ਥੋੜ੍ਹਾ ਜਿਹਾ ਪਿੱਛੇ ਰੱਖਣ ਦੀ ਕੋਸ਼ਿਸ਼ ਜ਼ਰੂਰ ਹੋਏਗੀ ਆਉਣ ਵਾਲੇ ਦਿਨਾਂ ਦੇ ਵਿੱਚ ਸੁਖਵਿੰਦਰ ਜੀ ਚਰਚਾ ਕੀਤੀ ਗਈ ਵਿਸਥਾਰ ਪੂਰਵਕ ਗੱਲਬਾਤ ਕੀਤੀ ਗਈ ਹੈ
उम्मीद करते हैं कि डॉक्टर साहब के विचार तुम्हें जरूर पसंद आए होंगे। दोबारा फिर मिलेंगे इस प्रोग्राम के, तद तक के लिए दियो इजाजत, धन्यवाद।